Bismillahirrahmanirrahim. Assalamualaikum dosto, main hatur apna host dan balik stand dan dusre de paye sada YouTube channel bade log bang phone kai. Ta dosto, isli video de vich sa ko tarah comment usul khayam ta akhwan ke to ko o community dikhende hai. Mere add kare de apni video de vich la ke ne. Us to pehle asa Zafar Arbab sahab ne ko puchde hai ki jada aaj da program da jo topic hai kya o kya hai kya. Ta Zafar Arbab sahab ne ko टॉपिक पूछते हैं आज का कि आज का टॉपिक है क्या और क्या है क्या जी जनरल बाप साहब सरदार वो सर ये है कि जेड़े मेरा सारे उर्दू बोले ने पंजाबी बोले ने या पश्तो थे के सिंधी बलोची अगर वो सलेटी जबान सीखना चाहते हैं सारे सलेटी जबान नाम बोले तो बोले कि अगर वो सीखना चाहते हैं तो असल में एक ऐसे ने को मेरे तरीके से आराम में आसान में वो सीख सकते हैं ताकि उन्हें कोई परेशानी ना हो तो उन्होंने एक पहला तरीका यह है कि वो शहर की माहौल शहर की लोग के बीच नाम है वो शहर के इलाका होगा जितना शहर के लोग ज़्यादा नाम देंगे उन्हें जी जी ठीक है लोगों को जब माहौल मिल से उन्होंने ना रह से उनकी सी बात से उन्होंने आराम कौन हो से वो एक तरह तरीके को शहर की जमान कर दी सकते दूसरा तरीका है कि जिम्मे ऐसा एक बार हमें प्रेशर टाइम रख देने घंटा आता है बार पीछे पढ़ने में अपना सबक याद करें इन तरीके नाल जो बिरा सारे घंटा दो घंटे टाइम सिलाई की बिरा वो टाइम गेन करेंगे तो वो अपने सिलाई की दुकान सारी सीख सकते हैं जी बिल्कुल ठीक है सर तीसरा तरीका ये है कि जी में सारे शहर अगरा के किताबें लिखते हैं जी सिलाई की जगह जो रोड़े लिखते हैं गजला लिखते हैं जी बिल्कुल ठीक है उन्होंने ये नहीं कि किताबें पढ़ जिम्मे और किताबें पढ़ सकें उन्होंने उस रह के आपको बैठ दिया बिल्कुल सराय की माहौल को बयान करके हाँ एक जगह कुछ लोगों को शौक होंगे सराय की कॉलम का मगर उनको कॉलम का दान नहीं आता ओवर परेशान थे बिहार से फिर तरीके से सो कोई नहीं ना तरीके ना सीख सर सराय के लोगों ने भी चला मैं ठीक है उन्हें बाद सराय की किताबों के में लिखे होंगे डोले लिखे होंगे बसना लिखे होंगे शहर अगरा सारे सराय के कहीं पर प्यारे प्यारे किताबें लिखे होंगे ठीक वो खूबसूरत गजल लिखते हैं ठीक है उन्होंने किताबें पढ़े ठीक है नाले घंटा दो घंटे ना उसने एक या दो महीने रख सकते वो ट्यूशन जी में टाइम बना रखता है रात करेंगे ठीक है उन्हें कोई घंटा सपत दिन उस तो बाद उन्हें कुछ सराय के लिए सेशन कितना लाभ दे क्या काम है तो सोच को ये सदा रहने का सराय के सारे सामान के सदा रहने का है नाले भी देखा कि सारे सराय की गीत ठीक है सराय की गजना ठीक है ये सुन सकते उसे भी ठीक है ठीक है गुरुकार यानी कि बेहतरीन गीत गाने सारे सराय के माशाल्लाह ठीक है इतने बड़े सोने सोने गीत इन बड़े गजल आते हैं ये जितने सुन सन इन्हें कुछ सराय की जबान पर आती है वैसे वही मैं जा करके मैं भी एक दोस्त मिला बुजुर्ग मिला बाहर के तकरीबन 70-75 साल उम्र उसे वो मैं को मिला इस्लामाबाद के लिए ठीक है उनको शौक है सराय के अल्लामा का बोलने का सीखने का शौक है कि उन्हें जो अपनी जबान है उधारी बोली सराय में ਉਹਦੀ ਰਿਹਾਇਸ਼ ਪੀਣੀ ਦੇ ਵਿੱਚ ਠੀਕ ਹੈ ਉਹ ਕੰਮ ਦਰਜਾ ਨਾ ਕਰਨ ਦੇ ਬਜ਼ੁਰਗਾਂ ਪਰ ਉਹ ਇਸਲਾਮਾਬਾਦ ਦੇ ਵਿੱਚ ਸਿਲਾਈ ਦਾ ਕੰਮ ਕਰਨ ਉਹਦੀ ਮੇਰੀ ਮੁਲਾਕਾਤ ਹੋਈ ਇਸਲਾਮਾਬਾਦ ਦੇ ਵਿੱਚ ਸਿਲਾਈ ਪਹਿਲਾਂ ਅਸਾਂ ਸਿਲਾਈ ਕੀਆ ਸੇ ਮੰਨ ਲਓ ਕਿ ਪਤਾ ਲੱਗਾ ਵੀ ਨਈਏ ਦੇ ਵਿੱਚ ਹੂੰ ਸਿਲਾਈ ਕੀ ਗ੍ਰਾਹ ਆਏ ਵਤਨ ਦੋ ਆਏ ਵਤਨ ਉਹ ਸਪੈਸ਼ਲ ਸਾਹਿਬ ਨੂੰ ਮਿਲਣ ਆਇਆ ਉਸ ਦੀ ਵੀ ਅਸ ਸਿਲਾਈ ਕੀ ਗ੍ਰਾਹ ਸਾਹਿਬ ਆਇਆ ਅੱਲਾ ਕੇ ਉਹ ਕਈ ਬੋਲੀ ਬੁਲਾਉਂਦਾ ਹੈ ਪਰ ਮੁਲਾਕਾਤ ਕੀਤੀ ਹੂੰ ਮਾਲੂਮ ਮੈਂ ਦੱਸਿਆ ਯਾਰ ਮੈਂ ਕੋਈ ਸਿਲਾਈ ਦੀ ਬਹੁਤ ਬੋਲਣ ਦਾ ਅਲਮ ਦਾ ਬੜਾ ਸ਼ੌਕ ਹੈ ਤੇ ਮੈਂ ਬੜਾ ਪਰ ਪਿੰਡੀ ਦੇ ਵਿੱਚ ਨੂੰ ਬੁਲਾਉਂਦਾ ਨਹੀਂ ਜੀ ਹਾਂ ਉਹ ਆ ਕੇ ਮੈਂ ਸਪੈਸ਼ਲ 4 ਸਾਲ ਸਹਿ ਕੇ ਸਿੱਖਣ ਦੇ ਕੀਤੇ ਮੁਲਤਾਨ ਮੈਂ ਤੇ ਕੰਮ ਕੀਤਾ ਕਰਦੇ ਹਾਂ 4 ਸਾਲ ਮੈਂ ਕੇ ਮੁਲਤਾਨ ਲਾਇਆ ਸਹਿ ਕੇ ਇਲਾਕੇ ਕੀਆ ਸਹਿ ਕੇ ਦੋਸਤਾਂ ਗ੍ਰਾਮ ਦੇ ਵਿੱਚ ਰਿਹਾ ਮੈਂ 4 ਸਾਲ ਹੀ ਬੋਲੀ ਸਿੱਖਣ ਦੇ ਪਰ ਮੈਂ ਉੱਥਾ ਕੰਮ ਕਰਦਾ ਉਹ ਆਨ ਆਈ ਵੀ ਪਿਆ ਸਹਿ ਸਿੱਖਣ ਦਾ ਉਹ ਆਪਣੇ ਰੋਜ਼ੀ ਵੀ ਕਰਨ ਦੇ ਉਹ ਬਾਦੇ ਮੈਂ ਉਹ ਸਿੱਖਣ ਮੈਂ ਨਾ ਕਿਹਾ ਕਰ ਮੈਂ ਰੋਜ਼ੀ ਨਾਮੀ ਕਰਨ ਦਾ ਮੇਰਾ ਕੰਮ ਨਹੀਂ ਚੱਲਦਾ ਖਾਣ ਪੀਣ ਖਰਚਾ ਹੈ ਪਿਆ ਉਹ ਇਤਨਾ ਸ਼ੌਕ ਹੈ ਸਰੇ ਕੇ ਸਿੱਖਣ ਦਾ ਉਹ ਆਪਣਾ ਇਸਲਾਮਾਬਾਦ ਪਿੰਡੀ ਛੋੜ ਕਰਾਂਗੇ 4 ਸਾਲ ਉਹ ਬਜ਼ੁਰਗ ਨੇ ਮੁਲਤਾਨ ਲੈਣ ਸਿਰ ਸਰੇ ਕੇ ਸਿੱਖਣ ਦਾ ਦੇਖੋ ਇੱਕ ਸ਼ੌਕ ਇਤਨਾ ਮੈਂ ਇਹ ਮਜ਼ਾ ਕਰਕੇ ਦੱਸਿਆ ਮੈਂ ਜਿਹੜੇ ਫਿਰਾ ਸਰੇ ਕੇ ਸਿੱਖਣਾ ਚਾਹਣ ਇਹਨਾਂ ਤਰੀਕਿਆਂ ਨਾਲ ਸਰੇ ਕੇ ਦੋਸਤਾਂ ਨਾਲ ਉੱਠਣ ਪਾਵਣ ਸਰੇ ਕੇ ਗੀਤ ਸੁਣਨ ਸਰਾਇਕੀ ਦੇ ਵਿੱਚ ਜਿਹੜੇ ਕਿਤਾਬਾਂ ਲਿਖੀਆਂ ਗੋੜੇ ਬਸਨਾ ਸਾਰੇ ਸ਼ਹਿਰ ਅਜਰਾਤ ਦੇ ਕੋਲ ਬੜੇ ਪਿਆਰੇ ਪਿਆਰੇ ਕਿਤਾਬਾਂ ਲਿਖੀਆਂ ਜੀ ਜੀ ਠੀਕ ਹੈ ਉਹਨਾਂ ਨੇ ਕਿਤਾਬਾਂ ਪੜ੍ਹਨ ਇੱਕ ਘੰਟਾ ਕਹਿੰਦੇ ਤੋਂ ਟਾਈਮ ਗਿਣਨ ਮੰਨ ਕਰਾਂਗੇ ਸ਼ਾਮ ਨੂੰ ਜਿਸ ਤਰ੍ਹਾਂ ਨੂੰ ਟਾਈਮ ਮਿਲੇ ਮੰਨ ਕਰਾਂਗੇ ਤੇ ਆਪਣਾ ਉਹਨਾਂ ਕੋਲ ਸਪੋਰਟ ਕਿਨਨ ਜੀ ਇਹ ਤਰੀਕੇ ਨਾਲ ਸਾਡੇ ਦੋਸਤਾਂ ਨੂੰ ਦੱਸਣਾ ਪੈਣਾ ਸਰਾਇਕੀ ਦੇ ਵਿੱਚ ਵਾਸਤੇ ਸ਼ੌਕ ਲਾ ਸਕਦੇ ਨੇ
ਦੋਸਤੋ ਲਫਰਾਂ ਬਾਪ ਸਾਹਿਬ ਹੋਣੀ ਬਹੁਤ ਹੀ ਅੱਛਾ ਤਰੀਕਾ ਦੱਸਦੇ ਪਏ ਹਨ ਜੇ ਕਿ ਤੁਸੀਂ ਜੁਆਇਨ ਕਰਕੇ ਯਾਨੀ ਇਹਨਾਂ ਤਰੀਕੇ ਦੇ ਉੱਤੇ ਅਮਲ ਕਰਕੇ ਤੁਸੀਂ ਸਰਾਇਕੀ ਵੀ ਜ਼ੁਬਾਨ ਸਿੱਖ ਸਕਦੇ ਹੋ ਤਾਂ ਤੁਸੀਂ ਤਕਰੀਬਨ ਸਰਾਇਕੀ ਸਿੱਖਣ ਵਾਸਤੇ ਤਕਰੀਬਨ ਸਰਾਇਕੀ ਦੇ ਜਿੰਨੇ ਵੀ ਮੁਸੀਕੀਨ ਪਏ ਪ੍ਰੋਗਰਾਮ ਹੁੰਦੇ ਉਹਨਾਂ ਤੋਂ ਤੁਸੀਂ ਸੁਣ ਸੋ ਜਿਹੜੇ ਜ਼ੁਬਾਨ ਬੋਲਣ ਸਰਾਇਕੀ ਉਹਨਾਂ ਦੇ ਗਰੁੱਪਾਂ ਤੋਂ ਤੁਸੀਂ ਜੁਆਇਨ ਕਰੇ ਸੋ ਯਾਨੀ ਕੋਈ ਦੋਸਤ ਹੁੰਦੇ ਹਨ ਆਪਸੀ ਸਰਾਇਕੀ ਤਾਂ ਉਹਨਾਂ ਦੇ ਯਾਨੀ ਇੱਕ ਗਰੁੱਪ ਬਣ ਲੈਂਦੇ ਉਹਨਾਂ ਕੇ ਸਰਾਇਕੀ ਦਿਨਾਵਾਂ ਦਾ ਤਾਂ ਉਹਨਾਂ ਨੂੰ ਜੁਆਇਨ ਕਰੇ ਸੋ ਯਾਨੀ ਉਹਨਾਂ ਦੇ ਨਾਲ ਰਾਸੋ ਤੋਂ ਤੁਸੀਂ ਇਨਸ਼ਾ ਅੱਲਾ ਬਹੁਤ ਹੀ ਜਲਦ ਸਰਾਇਕੀ ਸਿੱਖ ਗਏ ਸੋ ਜੀ ਜ਼ਫਰ ਅਟਬਾਕ ਸਾਹਿਬ ਹੋਣੀ ਕੋਲੋਂ ਅੱਜ ਦਾ ਸਵਾਲ ਪੁੱਛਦੇ ਹਾਂ ਕਿ ਅੱਜ ਦਾ ਸਵਾਲ ਜਿਹੜਾ ਹੈ ਵੀ ਉਹ ਕਿਹੜਾ ਹੈ ਵੀ ਆ ਤਾਂ ਬਾਪੂ ਪਹਿਲੇ ਪਿਛਲੇ ਜਿਹੜਾ ਨਾ ਸਵਾਲਾਂ ਦਾ ਜਵਾਬ ਦੱਸਿਆ ਦੇ ਬਣੋ ਤਾਂ ਤੁਸੀਂ ਮੇਰੇ ਪਹਿਲੇ ਸਕਰੀਨ ਦੇ ਉੱਤੇ ਇਹਨੂੰ ਇੱਕ ਭਾਈ ਨੇ ਕਮੈਂਟ ਕੀਤਾ ਕਿ ਅਸਾਂ ਆਪਣੀ ਸਰਾਇਕੀ ਜ਼ੁਬਾਨ ਦੇ ਵਿੱਚ ਚਾਰ ਭਾਈ ਕੋ ਫਿਟਣਾ ਸੁਣਦੇ ਹਾਂ ਜੀ ਮੁਹੰਮਦ ਸ਼ਹਿਜ਼ਾਦ ਲਈਆ ਤੋਂ ਤਾਂ ਜਿਹੜਾ ਨਾ ਸ਼ੁਕਰੀਆ ਠੀਕ ਹੈ ਤੁਸੀਂ ਕਮੈਂਟ ਕੀਤੇ ਸਾਕੋ ਤਾਂ ਤੁਸੀਂ ਕਮੈਂਟ ਐਡ ਕਰਦੇ ਪਏ ਕਿ ਤੁਸੀਂ ਇੱਕ ਸਕਰੀਨ 'ਤੇ ਦੇਖਦੇ ਪਏ ਨੇ ਨਾਜ਼ਿਮ ਜੱਟ ਸਾਹਿਬ ਹੋਣੀ ਕੀਤੇ ਮੈਸੇਜ ਅਤੇ ਉਹ ਕਹਿੰਦੇ ਪਏ ਕਿ ਰਾਂਧੇ ਅਸਾਂ ਆਪਣੇ ਘਰ ਹੈ ਤਾਂ ਯਾਨੀ ਲਈਏ ਦੇ ਵਿੱਚ ਰਾਂਧੇ ਨੂੰ ਇਹ ਵੀ ਨਹੀਂ ਰਾਂਧੇ ਆਪਣੇ ਘਰ ਹੈ ਤਾਂ ਥੋੜ੍ਹੇ ਜਿਹੇ ਫਨੀ ਮਿਜ਼ਾਜ ਦਿਓ ਸਰ ਤਾਂ ਸ਼ੁਕਰੀਆ ਠੀਕ ਹੈ ਵੈਲਕਮ ਤਾਂ ਉਹਨਾਂ ਵੀ ਲਿਖਿਆ ਕਿ ਅਸਾਂ ਸਰਾਇਕੀ ਜ਼ਬਾਨ ਦੇ ਵਿੱਚ ਠੰਡਾ ਸੱਜਣ ਦੇ ਚਾਰ ਭਾਈ ਕੋ ਤਾਂ ਤਰੀਜਾ ਭਾਈ ਪਏ ਈਜ਼ੀ ਆਰਟ ਚੈਨਲ ਦਾ ਨਾਮ ਪਿਆ ਤਾਂ ਮੈਂ ਇਹਨਾਂ ਨੂੰ ਬਿਠਿਆ ਹੋਇਆ ਪਹਿਲੇ ਇਹ ਲਈਏ ਦੇ ਭਾਈ ਪਏ ਮਾਸ਼ਾ ਅੱਲਾ ਇਹਨਾਂ ਦਾ ਨਾਮ ਮੁਹੰਮਦ ਅਤੀਕ ਸਾਹਿਬ ਹੈ ਪਿਆ ਤਾਂ ਇਹਨਾਂ ਵੀ ਲਿਖਿਆ ਗਿਆ ਸਾਂ ਸਰਾਇਕੀ ਜ਼ਬਾਨ ਦੇ ਵਿੱਚ ਖੰਡਾ ਸੱਜਣ ਦੇ ਚਾਰ ਭਾਈ ਕੋ ਤਾਂ ਬਿਲਕੁਲ ਸ਼ੁਕਰੀਆ ਅਦਾ ਕਰਨਾ ਅਸਾਂ ਤਮਾਮ ਫੇਰਾਵਾਂ ਦਾ ਜਿਹੜੇ ਜਿਹੜੇ ਸਾਰਾ ਪ੍ਰੋਗਰਾਮ ਦੇਦੇ ਪਏ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨੀ ਹੈ ਵੈਲਕਮ ਥੀ ਗਿਆ ਤਮਾਮ ਦੋਸਤਾਂ ਨੂੰ ਤਾਂ ਜਿਹੜੇ ਜਿਹੜੇ ਕਮੈਂਟ ਕੀਤੇ ਤਾਂ ਸਾਕ ਬਹੁਤ ਹੀ ਖੁਸ਼ੀ ਥਈ ਕਿ ਤੁਸੀਂ ਸਾਡੇ ਵੀਡੀਓ ਦੇਖੇ ਵੇ ਤਾਂ ਸਵਾਲ ਦਾ ਜਵਾਬ ਹੀ ਦਿੰਦੇ ਰਹਿੰਦੇ ਤਾਂ ਤੁਹਾਨੂੰ ਵੀ ਖੁਸ਼ੀ ਹੋ ਸੀ ਕਿਉਂਕਿ ਅਸਾਂ ਆਪਣੀ ਵੀਡੀਓ ਦੇ ਵਿੱਚ ਤੁਹਾਡਾ ਸਵਾਲ ਦਾ ਜਿਹੜਾ ਜਵਾਬ ਹੁੰਦੇ ਅਸਾਂ ਐਡ ਕਰਦੇ ਰਹਿੰਦੇ ਹਾਂ ਤਾਂ ਬਿਲਕੁਲ ਅੱਜ ਜੀ ਜ਼ਫਰ ਅਰਬਾਬ ਸਾਹਿਬ ਨੇ ਪੁੱਛਦੇ ਹਾਂ ਕਿ ਅੱਜ ਦਾ ਜਿਹੜਾ ਸਵਾਲ ਹੈ ਵੀ ਉਹ ਕਿਹੜਾ ਹੈ ਪਿਆ ਤਾਂ ਤੁਹਾਨੂੰ ਦੱਸਦੇ ਹਾਂ ਜ਼ਫਰ ਅਰਬਾਬ ਸਾਹਿਬ ਨੇ ਉਸ ਤੋਂ ਪਹਿਲੇ ਅਸਾਂ ਆਪਣਾ ਦੱਸਦੇ ਹਾਂ ਕਿ ਅਸਾਂ ਆਪਣੀ ਜ਼ਬਾਨ ਦੇ ਵਿੱਚ ਚਾਰ ਭਾਈ ਨੂੰ ਕਿਆ ਸੁਣੈਣੇ ਹੈ ਤਾਂ ਬਿਲਕੁਲ ਅਸਾਂ ਚਾਰ ਭਾਈ ਕੋ ਵੀ ਖੰਡਾ ਸੁਣੈਂਦੇ ਹਾਂ ਜੀ ਤਾਂ ਹੁਣ ਜ਼ਫਰ ਅਰਬਾਬ ਸਾਹਿਬ ਨੇ ਪੁੱਛਦੇ ਹਾਂ ਕਿ ਜਿਹੜਾ ਨਾ ਅੱਜ ਦਾ ਨਿਊ ਸਵਾਲ ਜਿਹੜਾ ਹੈ ਕਿ ਉਹ ਕਿਆ ਹੈ ਜੀ ਜ਼ਫਰ ਅਰਬਾਬ ਸਾਹਿਬ ਜੀ ਅੱਜ ਦਾ ਸਵਾਲ ਜਿਵੇਂ ਕਿ ਉਰਦੂ ਦੇ ਵਿੱਚ ਅਸਾਂ ਕਮੀਜ਼ ਸੁਣੈਣੇ ਪਾਉਣ ਵਾਲੇ ਕੱਪੜੇ ਜਾਨੀ ਕਿ ਜਿਹੜਾ ਸੂਟ ਹੋਣ ਕਮੀਜ਼ ਸਰਾਇਕੀ ਦੇ ਵਿੱਚ ਕਿਆ ਸਦਾ ਕਰਦੇ ਕਿਉਂ ਜੀ ਕਮੀਜ਼ ਨੂੰ ਸਰਾਇਕੀ ਦੇ ਵਿੱਚ ਜਿਹੜੇ ਦੋਸਤ ਗਿਰਾ ਆਪਣੇ ਆਪਣੇ ਇਲਾਕੇ ਦੇ ਵਿੱਚ ਹਰ ਇਲਾਕੇ ਦੇ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਜੀ ਜੀ ਤੋ ਸਭ ਦੱਸੇ ਸਨ ਕਿ ਕਮੀਜ਼ ਨੂੰ ਸਰਾਇਕੀ ਦੇ ਵਿੱਚ ਕਿਆ ਸਦਾ ਕਰਦੇ ਜੀ ਬਿਲਕੁਲ ਦੋਸਤੋ ਤੁਸੀਂ ਸੁਣ ਕੇ ਦੇ ਜ਼ਫਰ ਅਰਬਾਬ ਸਾਹਿਬ ਹੋਣੀ ਬਹੁਤ ਅੱਛਾ ਸਵਾਲ ਕੀਤਾ ਉਹਨਾਂ ਜਿਹੜੀ ਕਮੀਜ਼ ਅਸਾਂ ਪਹਿਨਦੇ ਹਾਂ ਤਾਂ ਇੱਕ ਨੂੰ ਸਰਾਇਕੀ ਦੇ ਵਿੱਚ ਤੁਸੀਂ ਕਿਆ ਸੁਣੈਂਦੇ ਵੇ ਤਾਂ ਬਿਲਕੁਲ ਆਪਣੀ ਜ਼ੁਬਾਨ ਦੇ ਵਿੱਚ ਤੁਸੀਂ ਇਨਸ਼ਾ ਅੱਲਾ ਜ਼ਰੂਰ ਕਮੈਂਟ ਕਰਿਆ ਸੋ ਦੱਸਿਆ ਸੋ ਕਿ ਤੁਸੀਂ ਆਪਣੀ ਜ਼ੁਬਾਨ ਦੇ ਵਿੱਚ ਕਮੀਜ਼ ਨੂੰ ਕਿਆ ਸੁਣੈਂਦੇ ਵੇ ਤਾਂ ਇਨਸ਼ਾ ਅੱਲਾ ਤੁਹਾਡੇ ਕਮੈਂਟ ਹੀ ਐਡ ਕਰਿਆ ਸੋ ਅਗਲੀ ਵੀਡੀਓ ਦੇ ਵਿੱਚ ਦੇ ਨਾਲ ਹੀ ਅਸਾਂ ਆਪਣਾ ਦੱਸਿਆ ਸੋ ਕਿ ਅਸਾਂ ਕਿਆ ਸੁਣੈਣੇ ਹੈ ਤਾਂ ਬਿਲਕੁਲ ਪ੍ਰੋਗਰਾਮ ਦਾ ਵਕਤ ਹੀ ਨਾ ਪਏ ਥੀ ਖਤਮ ਤਾਂ ਇੱਥੇ ਹੀ ਕਰਨੇ ਅੱਜ ਦੇ ਅਸਾਂ ਪ੍ਰੋਗਰਾਮ ਦਾ ਐਂਡ ਉਮੀਦ ਕਰਿਆ ਨੇ ਤੁਹਾਨੂੰ ਸਾਡਾ ਪ੍ਰੋਗਰਾਮ ਬਹੁਤ ਹੀ ਅੱਛਾ ਲੱਗਾ ਹੋਸੀ ਅਗਰ ਸਾਡਾ ਪ੍ਰੋਗਰਾਮ ਅੱਛਾ ਲੱਗੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਸੋ ਅਤੇ ਨਾਲ ਹੀ ਲੱਗੇ ਬੈਲ ਆਈਕਨ ਤੋਂ ਵੀ ਆਲ 'ਤੇ ਪ੍ਰੈਸ ਕਰ ਦੇ ਸੋ ਤਾਂ ਸਾਡੀਆਂ ਉਹਨਾਂ ਦੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਤੁਸੀਂ ਸਾਡੀਆਂ ਉਹਨਾਂ ਦੀ ਹਰ ਵੀਡੀਓ ਬਾਸਾਨੀ ਇਹਦੇ ਰਹੋ ਅਤੇ ਵਧਾ ਮਿਲ ਸੋ ਇਨਸ਼ਾ ਅੱਲਾ ਨੈਕਸਟ ਪ੍ਰੋਗਰਾਮ ਦੇ ਵਿੱਚ ਤਬ ਤੱਕ ਕਹਿ ਲਈਏ ਅੱਲਾ ਹਾਫਿਜ਼।